ओजवान तासमा ओजवान रेस्ट होई सी तासमा ओजवान रेस्ट होई सी सारे 10:30 बजे तक छड़ा के ले आके उनके मां-बाप के हवाले कीते। लेकिन एक मैं कदे जिम्मे मैं पहला जब मैं गल दिल च नहीं रख दंदा मैं कह देना हमने अपने नौजवान 30-30 साल तो अंदर ने बड़ा कुछ पंथ ने देखा बड़ा तशद्दुद देखा बड़िया नेरियां चलदिया पंथ ने देखिया बड़िया फोर्सां देखिया अरे तां कुछ भी नहीं देखा अरे तां पंथ दे कंडा भी नहीं लगिया कंडा सब तो छोटी चीज है। जे नौजवानां नूं कोई 2 घंटे लई पुलिस 2 घंटे लई पुलिस जे बिठा लैंदी है ओ यार एक 32-32 साल के बैठे ने थोड़ा जा सबरता रखे करो कल उरे 8-9 जवान 2-3 घंटे लिए बिठा ले। SSP कहता भी IPL मैच खत्म होने तो बाद IPL मैच खत्म होने तो बाद बगैर कोई कार्रवाई करे छड़ांगे ते इत्थे जिहड़े उन्होंने साथी थी वह आए लड़ रहे सी जिवें कोई बहुत वड्डा कार्ज करके आए होंदे ने टकरावांगे किवें मतलब आपां जज्बाती हो के फेसबुक ते ऐसी कीते सी फेर नाले हैं आ बैठे ने बजुर्ग साडे पूरी कौमी इंसाफ मोर्चे दी सारा कुछ चलिया कद किसी ने परिवार नु देखिया भी हो कद साडे परिवार ने कहा हो लाइव होके सीधा कंटेक्ट कर लियो Como se compõe uma obra-prima? Uma base vibrante é instrumental. Depois junta-se uma fatia de intensidade e para acabar com nota alta. ਖਾਲਾ ਜੀ ਦਾ ਬਾੜਾ ਨਹੀਂ ਹੈਗਾ ਬਹੁਤ ਔਖਾ ਹੈ ਰਸਤਾ ਟੈਲੀਫੋਨਾਂ ਤੇ ਬੜਾ ਸਸਤਾ ਲੱਗਦਾ ਹੈ ਅਤੇ ਅਰਬਨ ਸੰਘਰਸ਼ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਤੁਸੀਂ ਜੀ ਲੰਗਰਾਂ ਵਾਲੇ ਪਾਸੇ ਉੱਜੇ ਪਏ ਹੋ ਤੁਸੀਂ ਤੁਹਾਨੂੰ ਆਉਂਦਾ ਹੀ ਨਹੀਂ ਤੁਸੀਂ ਸਮਝਦੇ ਹੀ ਨਹੀਂ ਇਹ ਤਾਂ ਜਦ ਭੀੜ ਪੈਂਦੀ ਹੈ ਜਦ ਪਤਾ ਲੱਗਦਾ ਹੈ ਜਦ ਪਿੰਡੇ ਤੇ ਹਟਾਉਣਾ ਪੈਂਦਾ ਹੈ ਜਦ ਪਤਾ ਲੱਗਦਾ ਹੈ ਅੱਜ ਇੰਡੀਅਨ ਸਟੇਟ एक नैरेटिव बना रही है एक विद्रोह सच रही है कि जिस बादल परिवार का बिस्तरा उस गुरु ग्रंथ साहिब महाराज ने पक्के तौर पे इकट्ठा करके उसे ट्यूब पा दी सैकल वाली उसे खोलने की कोशिश की जा रही है। जे वो बिस्तरा किसी बंदे ने गोल करिया होंदा तो खुल जाना सी बादलों पे गुरु ग्रंथ साहिब महाराज की मार पई है ओदा जेड़ा वाईफाई है वो कदे नहीं बंद होंदा अकाल पुरख का कैमरा भी कदे डाउन नहीं होंदा उत्थे उत्थे जेड़ा अपने आ ओदे डाउन हो जांदा इह नहीं होंदा ओदा 24 घंटे चलदा है। जे बिस्तरा गुरु ग्रंथ साहिब महाराज ने गोल कीता मत समझे फिर अमृत शाह और ओदे साथी कि ओह गोल लणगे पांच जो 25 साल राज कर गया तो बुद्धू बना के तो अनुएज जा के कि मैं पंथ ने तो आज पता लग गया कि पंथ दी पेटर पेटले पेचर शोरा सब तो बाद पादर परिवार ने मारिया उधर बिस्तरा ना तुसी बोल कीता ना मैं कीता ना किसे लीडर ने कीता उधर बिस्तरा गुरु ग्रंथ साहिब महाराज ने बोल कीता मत समझे अमृतशाह के नैरेटिव बना के झूठ दा टेलीफोन आता बिस्तरा खोलूगा।
ਸ਼ੁਕਰੀਆ ਪਤਾ ਪੰਜ ਵਾਰ ਕੀ ਜਵਾਰੀ ਕੋਈ ਨਹੀਂ ਚੁੱਪ ਤੇ ਕਈ ਵਾਰੀ ਸਟੇਟ ਨੈਰੇਟਿਵ ਬਣਾ ਦਿੰਦੀ ਹੁੰਦੀ ਹੈ ਔਰ ਖਾਲਸਾ ਪੰਥ ਵਿੱਚ ਉਲਝ ਜਾਂਦਾ ਹੁੰਦਾ ਆਪਾਂ ਉਲਝੇ ਹਾਂ ਮੈਂ ਤੁਹਾਨੂੰ ਇਹਦੀ ਉਦਾਹਰਨ ਦਿੰਦਾ ਕਿ ਗੁਰਮੀਤ ਸਿੰਘ ਪ੍ਰੀਤੀ ਕੈਟ ਇੱਕ ਹੋਇਆ ਸਾਰਿਆਂ ਨੇ ਸੁਣਿਆ ਹੋਣਾ ਕਿ ਉਹਨੇ ਪੰਥ ਦਾ ਕਿੰਨਾ ਨੁਕਸਾਨ ਕੀਤਾ ਬਾਅਦ ਚ ਸੁਮੇਧ ਸੈਣੀ ਦਾ ਪੁੱਤ ਬਣਿਆ ਤੇ ਉਹਨੇ ਸੈਂਕੜਿਆਂ ਦੀ ਤਾਦਾਦ ਵਿੱਚ ਆਪਣੇ ਮੁੰਡੇ ਮਾਰੇ ਤੇ ਇੱਕ ਵਾਰੀ ਉਹ ਗੁਰੂ ਦਾ ਸਿੱਖ ਬਣ ਕੇ ਅਮਰਧਾਰੀ ਹੋ ਕੇ ਆਪਣੇ ਸਿੰਘਾਂ ਨਾਲ ਚਾਰ ਵਾਰ ਪਾਕਿਸਤਾਨ ਵੀ ਆਇਆ ਆਪਾਂ ਬਸ ਜਾਂਦੇ ਹਾਂ ਗੱਲਾਂ ਚ ਆ ਚੁੱਕ ਰਹੇ ਇੰਡੀਅਨ ਸਟੇਟ ਆਪਾਂ ਨੂੰ ਇੱਕ ਨੈਰੇਟਿਵ ਸਿਰਜ ਕੇ ਬਾਦਲ ਪਰਿਵਾਰ ਦੇ ਜਾਲ ਵਿੱਚ ਜਿੱਥੋਂ ਆਪਾਂ ਨੂੰ ਗੁਰੂ ਨੇ ਕੱਢਿਆ ਫਿਰ ਉਹਦੇ ਧੱਕਣਾ ਚਾਹੁੰਦੀ ਹੈ ਮੇਰੀ ਤੁਹਾਨੂੰ ਬੇਨਤੀ ਹੈ ਕਿ ਉਹਦੇ ਵਿੱਚ ਨਾ ਫਸੇ ਅੱਜ ਜੇ ਤੁਸੀਂ ਸੜਕਾਂ ਤੇ ਹੋ ਪੰਜ ਵਾਰ ਬੰਦਾ ਮੁੱਖ ਮੰਤਰੀ ਬਣਿਆ ਉਹਦਾ ਮੁੰਡਾ ਉਪ ਮੁੱਖ ਮੰਤਰੀ ਬਣਿਆ ਸਦੋਂ ਹੀ ਉਹਦੀ ਨੂੰ ਸੈਂਟਰ ਚ ਮਿਨਿਸਟਰ ਰਹੀ ਤੇ ਸਦੋਂ ਹੀ ਮਿਨਿਸਟਰ ਰਹੀ ਤੇ ਅੱਜ ਤੱਕ ਦਾ ਕਦੇ ਪੰਜਾਬ ਦਾ ਅੱਜ ਪੰਥ ਦਾ ਮਸਲਾ ਕੋਈ ਹੱਲ ਨਹੀਂ ਕਰੇਗਾ ਹੁਣ ਕਰੂਗਾ ਜੇ ਬਾਦਲ ਪਰਿਵਾਰ ਦਾ ਬਿਸਤਰਾ ਖੋਲਣ ਦੀ ਤੁਸੀਂ ਗਲਤੀ ਕਰ ਗਏ ਫਿਰ ਦੁਬਾਰਾ ਪੰਥ ਨੂੰ ਨਾ ਕਹੋ ਇਹੋ ਜਿਹੀ ਕੰਧ ਤੁਹਾਨੂੰ ਸਿੱਟਣਗੇ ਜਿੱਥੋਂ ਪੰਥ ਨਿਕਲ ਨਹੀਂ ਸਕੂਗਾ ਲੇਕਿਨ ਦਸਮ ਪਾਤਸ਼ਾਹ ਦਾ ਪੰਥ ਹੈ ਮਤ ਸਮਝੇ ਕੋਈ ਕਿ ਟੈਲੀਫੋਨਾਂ ਤੇ ਨੈਰੇਟਿਵ ਸਿਰਜ ਕੇ ਜਾਂ ਅਮਿਤ ਸ਼ਾਹ ਤਾਕਤ ਦੀ ਵਰਤੋਂ ਕਰਕੇ ਉਹ ਨੈਰੇਟਿਵ ਬਣਾ ਕੇ ਸਾਰਾ ਕੁਛ ਫਿਰ ਅਕਾਲੀ ਦਲ ਨੂੰ ਜਾਂ ਬਾਦਲ ਪਰਿਵਾਰ ਨੂੰ ਦੇ ਦੂਗਾ ਅਕਾਲੀ ਦਲ ਬਾਦਲ ਪਰਿਵਾਰ ਦਾ ਨਹੀਂ ਹੈ ਉਹਨਾਂ ਦੇ ਬਾਪ ਦਾ ਨਹੀਂ ਹੈਗਾ ਇਹ ਪੰਥ ਦਾ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਅੱਜ ਜਿਹੜੇ ਸੁਹਿਰਦ ਅਕਾਲੀ ਨੇ ਤੁਸੀਂ ਇਹਨਾਂ ਦੇ ਮਾਰ ਕੇ ਛਿੱਤਰ ਇਹਨਾਂ ਨੂੰ ਅਕਾਲੀ ਦਲ ਚੋਂ ਕੱਢੋ ਅਸੀਂ ਸਾਰੇ ਫਿਰ ਪੰਥ ਦੀ ਚੜ੍ਹਦੀ ਕਲਾ ਲਈ ਅਕਾਲੀ ਦਲ ਨਾਲ ਕੰਮ ਕਰਨ ਨੂੰ ਤਿਆਰ ਹੈ ਪਰ ਅਸੀਂ ਬਾਦਲ ਦੇ ਅਕਾਲੀ ਮੁੜ ਕੇ ਕੰਮ ਨਹੀਂ ਕਰ ਸਕਦੇ ਅਸੀਂ ਪੰਥ ਦੇ ਅਕਾਲੀ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਕਾਲੀ ਹੈ ਇਸ ਲਈ ਝੂਠ ਦੇ ਵਿਦਰਾਕਾਂ ਤੋਂ ਬਚ ਕੇ ਰਹੋ ਨੌਜਵਾਨਾਂ ਨੂੰ ਵੀ ਬੇਨਤੀ ਹੈ ਕਿ ਅਸੀਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਅਸੀਂ ਲੋਕਾਂ ਦੇ ਪੁੱਤ ਨਹੀਂ ਮਰਾਉਣੇ ਹੈਗੇ ਜੇ ਕੋਈ ਦੁੱਖ ਸੁੱਖ ਮੋਰਚੇ ਤੇ ਆਊਗਾ ਤਾਂ ਸਭ ਤੋਂ ਪਹਿਲਾਂ ਜਿਹੜੇ ਮੋਰਚਾ ਚਲਾ ਰਹੇ ਨੇ ਉਹ ਆਪਣੇ ਉੱਤੇ ਝੱਲਣਗੇ ਜੀ ਅਸੀਂ ਮੂਹਰੇ ਖੜਾਂਗੇ ਮੋਰਚਾ ਛੱਡ ਕੇ ਨਹੀਂ ਭੱਜਦੇ ਨੌਜਵਾਨਾਂ ਨੂੰ ਨਹੀਂ ਛੱਡਦੇ ਰਾਤ ਛਡਾਏ ਨੇ ਪਰ ਯਾਰ ਥੋੜਾ ਜਿਹਾ ਸਬਰ ਤਾਂ ਕਰਿਆ ਕਰੋ ਥੋੜਾ ਜਿਹਾ ਸਬਰ ਤਾਂ ਕਰਿਆ ਕਰੋ ਜਿਸ ਰਸਤੇ ਆਪਾਂ ਤੁਰੇ ਹੈ ਦਸਮ ਪਾਤਸ਼ਾਹ ਦਾ ਰਸਤਾ ਹੈ ਸਾਰਾ ਸਰਵੰਸ ਵਾਰ ਦਿੱਤਾ ਨਾ ਘੋੜਾ ਸੀ ਨਾ ਕਲਗੀ ਸੀ ਨਾ ਪੈਰਾਂ ਦੀ ਜੁੱਤੀ ਸੀ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਸਾਹਿਬ ਵਾਲਾ ਤੇ ਚਮਕੌਰ ਸਾਹਿਬ ਦੀ ਚਮਕੌਰ ਗੜੀ ਚਮਕੌਰ ਤੋਂ ਲੈ ਕੇ ਮਾਛੀ ਵਾਲੇ ਵਾਲਾ ਰਸਤਾ ਜਾਂ ਤਾਂ ਗੁਰੂ ਕੇ ਸਿੱਖੋ ਰੱਖੋ ਉਹ ਕਿਹੋ ਜਿਹਾ ਪੈਂਡਾ ਸੀ ਸਾਰਾ ਸਰਵੰਸ ਵਾਰ ਕੇ ਖਾਲਸਾ ਪੰਥ ਸਿੱਖਿਆ ਉਸ ਪੰਥ ਦੇ ਵਾਰਸ ਹੈ ਜਾਂਦੇ ਚਾਰ ਛੱਤਰ ਪੈ ਵੀ ਜਾਣਗੇ ਜਾਂ ਕਿਤੇ ਪੰਜ ਚਾਰ ਮਹੀਨੇ ਅੰਦਰ ਲੱਗ ਵੀ ਜਾਣਗੇ ਫਿਰ ਕੀ ਹੋ ਜੂਗਾ ਨਾਲੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਜਿਹੜੀ ਕਾਲ ਦਿੰਦੇ ਹਾਂ ਉਹ ਇਹ ਜੀ ਬਿਲਕੁਲ ਨਹੀਂ ਕੋਈ ਦਿੰਦੇ ਇੱਕ ਮੇਰੀ ਤੁਹਾਨੂੰ ਬੇਨਤੀ ਹੈ ਕਿ ਕਹਿਣੀ ਤੇ ਕਰਨੀ ਉਹਦੇ ਪੂਰੇ ਰਿਹਾ ਕਰੋ ਓਨੀ ਵੀ ਗੱਲ ਕਰਿਆ ਕਰੋ ਜਿਹਦੇ ਤੇ ਪਹਿਰਾ ਦੇ ਸਕੋ ਸੰਤ ਬਾਬਾ ਜਗਮੇਲ ਸਿੰਘ ਨੂੰ ਅੱਜ ਆਪਾਂ ਯਾਦ ਕਰਦੇ ਹਾਂ ਅੱਜ ਭਾਈ ਜਗਤਾਰ ਸਿੰਘ ਨੂੰ ਯਾਦ ਕਰਦੇ ਹਾਂ ਜਿਹੜੇ ਚ ਨੇ ਬਾਬਾ ਗੁਰਜੰਟ ਸਿੰਘ ਖੁਦ ਸਿੰਘ ਵਾਲਾ ਬਾਬਾ ਗੁਰਬਚਨ ਸਿੰਘ ਮਾਨੋ ਚਾਲ ਭਾਈ ਰੋਸ ਸਿੰਘ ਗੁੰਦਰ ਸਾਡੇ ਕਾਰ ਸਿੰਘ ਵਾਲੇ ਬਾਬੇ ਉਹਨਾਂ ਨੂੰ ਜੇ ਯਾਦ ਕਰਦੇ ਹਾਂ ਉਹ ਕਹਿਣੀ ਤੇ ਕਰਨੀ ਦੇ ਉੱਪਰ ਪੱਕ ਸੀਗੇ ਉਹਨਾਂ ਨੇ ਜਿਹੜੀ ਗੱਲ ਮੂੰਹ ਕੱਢੀ ਉਹਦੇ ਚ ਪਹਿਰਾ ਦਿੱਤਾ ਸੀਗਾ ਇਸ ਵਾਸਤੇ ਵੱਡਾ ਸੰਘਰਸ਼ ਪੰਥ ਲੜ ਰਿਹਾ ਗੁਰੂ ਸਾਹਿਬ ਦਾ ਪੰਥ ਹੈ ਇਹਨੂੰ ਕੋਈ ਹਰਾ ਨਹੀਂ ਸਕਦਾ ਇਹਨੂੰ ਕੋਈ ਡਰਾ ਨਹੀਂ ਸਕਦਾ ਇਹਨੂੰ ਕੋਈ ਝੁਕਾ ਨਹੀਂ ਸਕਦਾ ਬੜੇ ਆਏ ਤੇ ਬੜੇ ਗਏ ਬੜੇ ਆਏ ਤੇ ਬੜੇ ਗਏ ਲੇਕਿਨ ਇੱਕ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਆਪਾਂ ਦੁਨੀਆਂ ਨੂੰ ਦਿਖਾਉਣਾ ਹੈ ਜਿਵੇਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਸ਼ਾਂਤੀ ਪੂਰਵਕ ਤਰੀਕੇ ਨਾਲ ਸ਼ਹਾਦਤ ਦਿੱਤੀ
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸੀਸ ਦਿੱਤਾ ਇਹਨਾਂ ਲਈ ਜਿਹੜੇ ਅੱਜ ਸਾਨੂੰ ਕਰਾਉਂਦੇ ਨੇ। ਲੇਕਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਦਸਮ ਪਾਤਸ਼ਾਹ ਨੇ ਖੰਡਾ ਖੜਕਾ ਕੇ ਦਿਖਾਇਆ ਜੇ ਖੰਡਾ ਖੜਕਾਉਣ ਦੀ ਲੋੜ ਪਈ ਆ ਸਾਡੇ ਜਰਨੈਲ ਦਲ ਪੰਥਾਂ ਦੇ ਤੇ ਕਾਹਦੇ ਵਾਸਤੇ ਨੇ ਜੀ। ਬਾਬਾ ਅਮਨ ਉਹਨਾਂ ਨੇ ਕਿਹਾ ਕਿ ਫੌਜਾਂ ਤਕੜੀਆਂ ਚਾਹੀਦੀਆਂ ਨੇ। ਪਹਿਲਾਂ ਇੱਕ ਗੱਲ ਦੱਸੋ ਕਿਸੇ ਦੇਸ਼ ਦੀ ਕਿਸੇ ਕੰਟਰੀ ਦੀ ਆਮ ਪਬਲਿਕ ਕਦੇ ਲੜਦੀ ਦੇਖੀ ਹੈ? ਜਦ ਆਪਣੀਆਂ ਫੌਜਾਂ ਹੈਗੀਆਂ ਨੇ ਲੜਨ ਲਈ ਜੇ ਲੋੜ ਪਊ। ਮੇਰੀ ਬੜੀ ਕਹਿੰਦਾ ਮੈਂ ਬਾਬਾ ਅਮਨ ਸਿੰਘ ਉਹਨਾਂ ਨੂੰ ਮਿਲਣ ਚਲਿਆ ਗਿਆ। ਮਾਂ ਬਾਬਾ ਜੀ ਤੁਸੀਂ ਆਉਂਦੇ ਨੀ, ਕਹਿੰਦੇ ਜਿੱਦਣ ਕੋਈ ਸਮਾਗਮ ਰੱਖੇ ਜੋ ਮੈਂ ਆ ਜਾਊਂਗਾ। ਕਹਿੰਦੇ ਜਾ ਜਿਹੜਾ ਗਵਰਨਰ ਕਹਿੰਦਾ ਖਾਲਸਾ ਰਾਜ ਦੀ ਗੱਲ ਕਰਕੇ ਦਿਖਾ ਲਿਓ। ਕਹਿੰਦੇ ਅਸੀਂ ਸਾਰੇ ਇੱਕ ਦਲ ਪੰਥ ਮੀਟਿੰਗ ਕਰਦੇ ਹਾਂ, ਇਹਨੂੰ ਸੰਗੜਾ ਦਾ ਬੰਨ ਕੇ ਲਿਆਉਣਾ ਹੋਇਆ ਉਦੋਂ ਦੱਸ ਦਿਓ ਗਵਰਨਰ ਨੂੰ, ਕਹਿੰਦੇ ਉਦੋਂ ਆ ਜਾਗੇ। ਕਲੀਅਰ? ਜੇ ਆਪਾਂ ਆਪ ਉਤਰੀਆਂ ਕਰਾਂਗੇ ਜੇ ਮੈਂ ਜਾ ਕੇ ਅੱਜ ਸਟੇਟ ਨਾਲ ਜਾਂ ਪੁਲਿਸ ਨਾਲ ਟਕਰਾਉਂਗਾ ਫਿਰ ਮੈਨੂੰ ਫੜਨਗੇ ਜੀ, ਫਿਰ ਮੇਰਾ ਪਰਿਵਾਰ ਆ ਕੇ ਬਾਪੂ ਜੀ ਨੂੰ ਸੌਣ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸੀਸ ਦਿੱਤਾ ਇਹਨਾਂ ਲਈ ਜਿਹੜੇ ਅੱਜ ਸਾਨੂੰ ਕਰਾਉਂਦੇ ਨੇ। ਲੇਕਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਦਸਮ ਪਾਤਸ਼ਾਹ ਨੇ ਖੰਡਾ ਖੜਕਾ ਕੇ ਦਿਖਾਇਆ ਜੇ ਖੰਡਾ ਖੜਕਾਉਣ ਦੀ ਲੋੜ ਪਈ ਆ ਸਾਡੇ ਜਰਨੈਲ ਦਲ ਪੰਥਾਂ ਦੇ ਤੇ ਕਾਹਦੇ ਵਾਸਤੇ ਨੇ ਜੀ। ਬਾਬਾ ਅਮਨ ਉਹਨਾਂ ਨੇ ਕਿਹਾ ਕਿ ਫੌਜਾਂ ਤਕੜੀਆਂ ਚਾਹੀਦੀਆਂ ਨੇ। ਪਹਿਲਾਂ ਇੱਕ ਗੱਲ ਦੱਸੋ ਕਿਸੇ ਦੇਸ਼ ਦੀ ਕਿਸੇ ਕੰਟਰੀ ਦੀ ਆਮ ਪਬਲਿਕ ਕਦੇ ਲੜਦੀ ਦੇਖੀ ਹੈ? ਜਦ ਆਪਣੀਆਂ ਫੌਜਾਂ ਹੈਗੀਆਂ ਨੇ ਲੜਨ ਲਈ ਜੇ ਲੋੜ ਪਊ। ਮੇਰੀ ਬੜੀ ਕਹਿੰਦਾ ਮੈਂ ਬਾਬਾ ਅਮਨ ਸਿੰਘ ਉਹਨਾਂ ਨੂੰ ਮਿਲਣ ਚਲਿਆ ਗਿਆ। ਮਾਂ ਬਾਬਾ ਜੀ ਤੁਸੀਂ ਆਉਂਦੇ ਨੀ, ਕਹਿੰਦੇ ਜਿੱਦਣ ਕੋਈ ਸਮਾਗਮ ਰੱਖੇ ਜੋ ਮੈਂ ਆ ਜਾਊਂਗਾ। ਕਹਿੰਦੇ ਜਾ ਜਿਹੜਾ ਗਵਰਨਰ ਕਹਿੰਦਾ ਕਹਿੰਦੇ ਅਸੀਂ ਸਾਰੇ ਇੱਕ ਦਲ ਪੰਥ ਮੀਟਿੰਗ ਕਰਦੇ ਹਾਂ, ਇਹਨੂੰ ਸੰਗੜਾ ਦਾ ਬੰਨ ਕੇ ਲਿਆਉਣਾ ਹੋਇਆ ਉਦੋਂ ਦੱਸ ਦਿਓ ਗਵਰਨਰ ਨੂੰ, ਕਹਿੰਦੇ ਉਦੋਂ ਆ ਜਾਗੇ। ਕਲੀਅਰ? ਜੇ ਆਪਾਂ ਆਪ ਉਤਰੀਆਂ ਕਰਾਂਗੇ ਜੇ ਮੈਂ ਜਾ ਕੇ ਅੱਜ ਸਟੇਟ ਨਾਲ ਜਾਂ ਪੁਲਿਸ ਨਾਲ ਟਕਰਾਉਂਗਾ ਫਿਰ ਮੈਨੂੰ ਫੜਨਗੇ ਜੀ, ਫਿਰ ਮੇਰਾ ਪਰਿਵਾਰ ਆ ਕੇ ਬਾਪੂ ਜੀ ਨੂੰ ਸੌਣ ਨਾ ਦੇਵੇ। ਫਿਰ ਕਿਹੜੇ ਪੰਥ ਦੀ ਕਿਹੜੇ ਪੰਥ ਦੀ ਚੜ੍ਹਦੀ ਕਲਾ ਦੀ ਆਪਾਂ ਗੱਲ ਕਰਦੇ ਹਾਂ। ਥੋੜੀ ਬਹੁਤੇ ਸੰਕਟ ਝੱਲਣੇ ਤਾਂ ਸਿੱਖੋ। ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ ਯਾਰ ਥੋੜੇ ਜੇ ਤਕੜੇ ਤਾਂ ਹੋਈਏ। ਤੇ ਹੁਣ ਤੁਹਾਨੂੰ ਬੇਨਤੀ ਹੈ ਕਿ ਟਾਈਮ ਹੋ ਗਿਆ, ਮੈਂ ਬੇਨਤੀ ਕਰੂੰਗਾ ਮਨਜੀਤ ਸਿੱਧੂ ਨੂੰ ਕਿ ਉਹ ਵੀ ਆ ਕੇ ਤਿੰਨ ਚਾਰ ਮਿੰਟ ਲਈ ਆਪਣਾ ਜਿੰਨਾ ਸੰਕੋਚ ਕੇ ਹੋ ਸਕਦਾ ਆ ਕੇ ਕਰਨ ਜੀ। ਫਾਰਸ ਪੰਜਾਬ ਦੀ ਜਥੇਬੰਦੀ ਵੱਲੋਂ, ਕੌਮੀ ਇਨਸਾਫ਼ ਮੋਰਚੇ ਵੱਲੋਂ ਤੁਹਾਡਾ ਚੱਲ ਕੇ ਆਇਆ ਇੱਕ ਇੱਕ ਕਦਮ ਸਿਰ ਮੱਥੇ। ਇਸ ਤੋਂ ਬਾਅਦ ਬਾਬਾ ਜੀ ਬਲਵਿੰਦਰ ਸਿੰਘ ਉਹਨਾਂ ਨੇ ਹੁਸ਼ਿਆਰਪੁਰ ਵਾਲਿਆਂ ਨੇ ਕੀਰਤਨ ਕਰਨਾ ਔਰ ਮੈਂ ਮਨਜੀਤ ਸਿੰਘ ਨੂੰ ਬੇਨਤੀ ਕਰੂੰਗਾ ਕਿ ਆਓ ਬੋਲੇ।